हेलो, मेरा नाम चौधरी रजिंदर निजर हैगा। मैं पंडोरी निजरां दा जट हैगा ते हुण सिक्खी दे बारे कुछ दसना चाहुंना, ताकि जिहड़े गुमराह कर रहे ने उहनां तुसीं बच के ते सत दे राह ते पवो। ते सत ने प्रोटैक्शन करनी कलयुग विच, सच ने नहीं। सच ये हैगा कि जिदा कहिंदे दिल्ली च ना 1984 च इन्ने हजार सिख मरे जां किन्ने मरे, ये सच हैगा। लेकिन सत जिहड़ा हैगा वह कहिंदा भी सिख जिहड़ा सीगा वह तां रूहानी रूप हुंदा, नादी रूप हैगा, ना जम्मिया ना तां मरदा हैगा। ये जम्मी नहीं चीज तां मरू भी किदां, इहनूं कहिंदे सत। ते सत जिहड़ा है बहुत घट लोगों कोल हैगा। दो अखां नाल तां सारे ही देख सकदे ने, जिहड़ी मन दी तीजी अख हुंदी हैगी वो उस नाल सुरती नाल आदमी नूं इह बाणी समझ आउंदी हैगी। जे वो बंद हैगी तां फिर तुसीं जिथे बाकी दे अन्ने गए ना उत्थे मगरे उहनां दे तुर पिया जे। ते अन्ने जिहड़े हुंदे उहनां नूं इक रब तां नज़र नहीं आउंदा, वो कहिंदे आ मेरा फिरका, मेरा फिरका, फिरके बना के बैठे ने। जिदा सिख इत्थे सिखां च हैगा गुरद्वारा, ये रामगढ़ियां दा हैगा, चमारां दा हैगा, ये जट्टां दा हैगा। ये सारे बेवकूफी जिहड़ी ना ये जाहर हुंदी भी जिहड़े लोग हैगे ने असल सिख कोई भी नहीं हैगा, नकली सिख हैगे ने। उत्थे 1984 च नकली सिख मरे सी शकलां दे। जे उहनां नूं कोई अकल हुंदी तां उत्थे उहनां नूं दस्सदे, लोकां नूं उहनां नाल इक मिक हो के रहिंदे। किसे ने नहीं उत्थे तुहाडे हाथ लाउणा सीगा। इसे भी उत्थे रहि सके रोहतक ते कैथल, उस इलाके च मैं पढ़िया सी जदों मैट्रिक उत्थे कीती, कैथल ते रोहतक कीती सी FSC। ते उत्थे फादर होरी अपने जट कलाउंदे सीगे ते वो जाटा सारिया नूं दस्सिया सी वी असीं जट हैगे, इक्को ही हैगे आ, पंजाब विच होया जां हरियाणे च होया जां कोई भी होया। ते वो बड़ा प्यार करदे सीगे। ते इदां दी कोई हुंदी चीज़ जिदा कि 1984 च होया सी, ते असीं सेफ सीगे उत्थे, कि असीं दस्सिया सी उहनां वी असीं जट हैगे, जट्टां ने मरना हैगा। इदां ही फादर होरी जदों 47 च उत्थे होया सीगा पार्टीशन, ते 2000 दे अराई आए सीगे नाल दे पिंड दे हमला करन। ते जदों उहनां दस्सिया भी अराइयां ते जट्टां ने मरना हैगा, उहनां ने लड़ना हैगा, ना सिख जम्मिया ते ना मुसलमान, उहदे पल्ले पै गई। तो 2000 नूं कहिंदा इह साडे दोस्त हैगे, इहनां दी राखी रख लईए। सत जिहड़ा बड़ा कम्म दा हैगा, लेकिन इहनूं अपनाउणा जां इहनूं पाउणा कोई कोई विरला ही पाउंदा हैगा, कि बाकी दे जिहड़े ने अन्ने उह जिहड़े पासे दूए लगे ने उधर नूं ही तुरे जांदे ने। इस करके इहदे च इस वीडियो च मैं तुहानूं इह दस्सणा चाहुंदा कि हिंदू कौण हुंदा, सिख ते खालसा ते निर्मल संत कौण हुंदा, ते मुसलमान कौण हुंदे, ताकि तुहानूं इहनां दा तफरका पता लग जावे। हिंदू जिहड़ा हर्फ हैगा ये बनिया होंद तों, होंद हुंदी अपनी हस्ती। जदों कोई आदमी आउंदा ते अपने पिंड च आउंदा अनजाण, उहनूं कहिंदा तूं हुंदा कौण है, उह फिर कहिंदा भी मैं फलाना हैगा, जट हैगा, चूड़ा हैगा, चमार हैगा, ते मैं फलाने पिंड दा रहिण वाला हैगा। होर फिर अपने पे दा भी दस दिंदा भी मैं फलाने दा पुत्तर हैगा, यानी कि अपनी ओह सारी पछाण दस दिंदा हैगा। अच्छा, जदों इंसान जन्म लैंदा हैगा किते भी, कोई मैं इंडिया च पंजाब च लिया, किसी ने अमेरिका च लिया, किसी ने अफ्रीका च लिया, जदों आपां जन्म लईदा हैगा उदों अपनी मर्जी नाल थोड़ा लईदा हैगा, अकाल पुरख दिंदा हर एक, ते एक कबीलियां दे कर दिंदा हैगा। ठीक है, ते जिहनूं इह समझ होए ना भी अकाल पुरख दिंदा हैगा, ते एक ये जिहड़ा कबीला कोई जट होया, कोई चमार, कोई चूड़ा, ये जिहड़ी रूह जिहड़ी उहदे च आईगी उह तां अकाल पुरख ने कली हैगी। ते रूह दी जिहड़ी हुंदी उहदे च जाति नहीं हुंदी,
ਜਾਤੀ ਸਿਰਫ ਪਛਾਣ ਜਿਸਮ ਲਈ ਹੈਗੀ ਅਤੇ ਰੂਹ ਦੀ ਜਾਤ ਜਿਹੜੀ ਹੁੰਦੀ ਕਰਮਾਂ ਨਾਲ ਹੁੰਦੀ, ਜਿੱਦਾਂ ਦਾ ਕਰਮ ਕਰੇ ਨਾ ਉੱਦਾਂ ਦੀ ਸਹਿ ਜਾਤ ਸਹਿ ਪਾਤ ਜਿਹੋ ਜਿਹਾ ਕਰਮ ਕਮਾਉਂਦੇ। ਇਸ ਕਰਕੇ ਹਿੰਦੂ ਉਹ ਹੁੰਦਾ ਹੈਗਾ ਜਿਹਨੂੰ ਆਪਣੀ ਹੋਂਦ ਪਤਾ ਹੋਵੇ, ਅਤੇ ਹੋਂਦ ਬਣਦੀ ਹੈਗੀ ਆਪਣਾ ਉਹ ਪਿਓ ਅਤੇ ਪਿੰਡ ਦੱਸੇ, ਜਾਤੀ ਔਰ ਵਾਸੀ। ਇਸੇ ਕਰਕੇ ਸਾਊਥ ਇੰਡੀਆ 'ਚ ਲੋਕਾਂ ਦੇ ਨਾਂ ਵਿੱਚ ਪਿਓ ਦਾ ਨਾਂ ਅਤੇ ਉਹਦੇ ਪਿੰਡ ਦਾ ਨਾਂ ਵਿੱਚ ਦਰਜ ਹੁੰਦਾ ਹੈਗਾ, ਯਾਨੀ ਕਿ ਨਾਂ ਦੇ ਚਾਰ ਭਾਗ ਹੁੰਦੇ ਨੇ, ਪਹਿਲਾਂ ਮੁੰਡੇ ਦਾ ਨਾਂ, ਫਿਰ ਉਹਦਾ ਪੇ ਦਾ ਨਾਂ, ਫਿਰ ਉਹਦੇ ਪਿੰਡ ਦਾ ਨਾਂ, ਫਿਰ ਗੋਤ। ਅਤੇ ਇਸ ਤਰ੍ਹਾਂ ਪਛਾਣ ਹੋਣ ਕਰਕੇ ਉਹ ਜੇ ਕੋਈ ਕੰਮ ਬੁਰਾ ਕਰਦਾ ਨਾ ਜਾਂ ਰਿਸ਼ਵਤ ਲੈਂਦਾ ਹੈਗਾ, ਰਿਸ਼ਵਤ ਦੇਣ ਵਾਲਾ, ਉਦੋਂ ਵੀ ਉਹਨੂੰ ਨਾਂ ਤੋਂ ਪਛਾਣ ਜਾਂਦਾ ਵੀ ਫਲਾਣੇ ਪਿੰਡ 'ਚ ਤਾਂ ਰਹਿਣ ਵਾਲਾ ਅਤੇ ਫਲਾਣੀ ਜਗ੍ਹਾ ਇਹਦਾ ਹੈਗਾ, ਪੇ ਦਾ ਨਾਂ ਹੈਗਾ। ਉਹ ਜਾ ਕੇ ਉਹਦੇ ਪੇ ਨੂੰ ਦੱਸਦਾ ਤੇਰੇ ਪੁੱਤਰ ਨੇ ਰਿਸ਼ਵਤ ਲਈ ਮੇਰੇ ਤੋਂ। ਉਹ ਫਿਰ ਸ਼ਰਮਿੰਦਾ ਇੰਨਾ ਹੁੰਦਾ ਪੇ ਕਿ ਪੁੱਤਰ ਨੂੰ ਚਾੜਦਾ ਵੀ ਤੂੰ ਇੱਕ ਹੀ ਕੰਮ ਕੀਤਾ। ਅਤੇ ਇਸ ਤਰ੍ਹਾਂ ਹੈਗਾ ਵੀ ਜਿਹਦੇ 'ਚ ਸ਼ਰਮ ਹੈਗੀ ਨਾ ਉਹਦੇ 'ਚ ਧਰਮ ਹੁੰਦਾ ਹੈਗਾ। ਇਸੇ ਕਰਕੇ ਸਾਊਥ ਇੰਡੀਆ 'ਚ ਮੇਰਾ ਖਿਆਲ ਹੈਗਾ ਕੋਈ ਭਗਤ ਨਹੀਂ ਹੋਇਆ। ਅਤੇ ਕਿਸੇ ਨੇ ਦੱਸਿਆ ਸੀ ਵੀ ਕੋਈ ਹੋਇਆ ਹੈਗਾ, ਮੈਂ ਕਿਹਾ ਦੱਸੋ ਮੈਨੂੰ ਕਿਹੜਾ ਹੋਇਆ ਫਿਰ। ਅਤੇ ਜਿੰਨਾ ਚਿਰ ਆਦਮੀ ਹਿੰਦੂ ਨਹੀਂ ਬਣਦਾ, ਪਹਿਲੀ ਰਜਾ ਜਿਹੜੀ ਹੈਗੀ ਅਕਾਲ ਪੁਰਖ ਦੀ, ਜਿੱਥੇ ਤੁਹਾਨੂੰ ਜਨਮ ਦਿੱਤਾ ਉਹਦੇ ਬਣੋ। ਜੇ ਆਪਣੇ ਤੁਸੀਂ ਸਰੀਰ ਦੇ ਪਿਓ ਦਾ ਨਹੀਂ ਬਣਦੇ ਤਾਂ ਅਕਾਲ ਪੁਰਖ ਜਿਹੜਾ ਨਜ਼ਰ ਨਹੀਂ ਆਉਂਦਾ ਉਹਦੇ ਕਿੱਦਾਂ ਬਣ ਜਾਓਗੇ। ਇਸ ਕਰਕੇ ਪਹਿਲਾਂ ਆਦਮੀ ਹਿੰਦੂ ਹੋਵੇ, ਅਤੇ ਹਿੰਦੂ ਹੋਏਗਾ ਤਾਂ ਫਿਰ ਉਹਨੂੰ ਹੋਮੇ ਉਹਨੇ ਆਪਣੀ ਦਬਾਉਣੀ ਹੈਗੀ। ਹੋਮੇ ਦਾ ਇਲਾਜ ਕੀਤਾ ਸਤਿਗੁਰੂ ਅੰਗਦ ਦੇਵ ਜੀ ਨੇ, ਅਤੇ ਹੋਮੇ ਜਦੋਂ ਦਬਾ ਲਈ ਫਿਰ ਸੁਰਤੀ ਆਉਂਦੀ ਹੈਗੀ। ਜਿੱਦਾਂ ਸੁਰਤੀ ਆਈ ਸਤਿਗੁਰੂ ਅਮਰ ਦੇਵ ਜੀ ਨੂੰ, ਦੇਵ ਹੈਗੇ ਦਾਸ ਨਹੀਂ, ਅਤੇ ਅਮਰਦੇਵ ਜੀ ਨੂੰ ਸੁਰਤੀ ਆਈ, ਉਹਨਾਂ ਨੇ ਫਿਰ ਖੂਬ ਅਕਾਲ ਪੁਰਖ ਦੇ ਖਜ਼ਾਨੇ ਲੁੱਟੇ। ਅਤੇ ਜਿਹੜਾ ਸੁਰਤੀ ਹੋਵੇ ਉਹ ਸਿੱਖ ਹੁੰਦਾ ਹੈਗਾ, ਜਿਹੜਾ ਬੇਸੁਰਤ ਹੋਵੇ ਉਹ ਤੁਹਾਨੂੰ ਪਤਾ ਫਿਰ ਮੂਰਖੇ ਨਾਲ ਨਾ ਉੱਜੀਏ ਉਹ ਹੁੰਦਾ ਹਿਸਾਬ, ਉਹ ਤਾਂ ਫਨੈਟਿਕ ਬਣ ਜਾਂਦਾ ਹੈਗਾ ਬੇ, ਜਿਹੜਾ ਬੇਵਕੂਫ ਹੋਵੇ ਮੂਰਖ। ਅਤੇ ਸੁਰਤੀ ਵਾਲਾ ਜਿਹੜਾ ਹੁੰਦਾ ਸੁਰਤੀ ਨਾਲ ਆਪਣੇ ਬਾਣੀ ਨੂੰ ਸਮਝਦਾ ਹੈਗਾ, ਸਮਝ ਕੇ ਅਤੇ ਫਿਰ ਉਹਦਾ ਪ੍ਰਚਾਰ ਕਰਦਾ ਹੈਗਾ। ਜਦੋਂ ਸਮਝੇ ਅਤੇ ਪ੍ਰਚਾਰ ਕਰੇ ਆਪ ਵੀ ਨਾਲ ਤਾਰਦਾ ਹੈਗਾ, ਦੂਜਿਆਂ ਨੂੰ ਵੀ ਤਾਰਦਾ ਹੈਗਾ। ਅਤੇ ਹਿੰਦੂ ਜਿਹੜਾ ਹੁੰਦਾ ਹੈਗਾ ਉਹ ਵੀ ਗ੍ਰਿਸਤੀ ਹੁੰਦਾ ਹੈਗਾ, ਉਹ ਆਪਣੀ ਆਣ ਜਿਹੜੀ ਹੈਗੀ ਰੱਖਣ ਲਈ, ਯਾਨੀ ਕਿ ਮੁਲਕ ਲਈ ਜਾਂ ਆਪਣੇ ਪੇਸ਼ੇ ਦੀ ਕੋਈ ਆਣ ਰੱਖਣ ਲਈ ਆਪਣੀ ਕੁਰਬਾਨੀ ਦਿੰਦਾ ਹੈਗਾ। ਇਸ ਕਰਕੇ ਝੰਡਾ ਜਿਹੜਾ ਹੁੰਦਾ ਲਾਲ ਹੁੰਦਾ ਮੰਦਰ ਦਾ ਕੁਰਬਾਨੀ ਦੇਣ ਕਰਕੇ। ਅਤੇ ਸਿੱਖ ਜਿਹੜਾ ਹੈਗਾ ਇਹ ਦੂਜਾ ਪੰਥ ਹੈਗਾ, ਜਿਹੜੀ ਚੀਜ਼ ਪਹਿਲੇ 'ਤੇ ਲੱਗਦੀ ਦੂਜੇ 'ਤੇ ਉਲਟ ਲੱਗਦੀ ਹੈਗੀ। ਪਹਿਲੀ ਤਾਂ ਹੈਗਾ ਜੇ ਕੋਈ ਮੁੱਕਾ ਮਾਰੇ ਇੱਟ ਦਾ ਨਾਂ ਜਵਾਬ ਪੱਥਰ, ਉਹਦੇ ਫਿਰ ਮੁੱਕਾ ਮਾਰਦੇ ਟਿੱਟ ਫੱਟ ਐਡ ਜਿਹਨੂੰ ਕਹਿੰਦੇ ਨੇ। ਅਤੇ ਇਹ ਜਦੋਂ ਲੜਦੇ ਨੇ ਇੱਕ ਦੂਜੇ ਨਾਲ ਉਦੋਂ ਸਰੀਰ ਆਪਣਾ ਭੰਨਦੇ ਨੇ, ਯਾਨੀ ਹਰਿਮੰਦਰ ਨੂੰ ਨੁਕਸਾਨ ਹੁੰਦਾ ਹੈਗਾ। ਅਤੇ ਸਿੱਖ ਜਿਹੜਾ ਹੈਗਾ ਉਹਨੇ ਜੇ ਕਿਸੇ ਨੇ ਚਪੇੜ ਮਾਰੀ ਤਾਂ ਉਹਨੇ ਦੂਜੀ ਗੱਲ ਕਰ ਦੇਣੀ ਵੀ ਇੱਥੇ ਵੀ ਮਾਰ ਲਵੇ, ਯਾਨੀ ਕਿ ਉਹਦੀ ਜਿਹੜਾ ਹੈਗਾ ਕੌਨਸ਼ੀਅਸ ਹੈਗੀ ਉਹਨੂੰ ਹਿੱਟ ਕਰਨਾ ਹੈਗਾ, ਨਾ ਕਿ ਜਿਸਮ ਨੂੰ। ਅਤੇ ਸਿੱਖ ਦਾ ਕੰਮ ਹੈ ਸਿੱਖਣਾ ਅਕਾਲ ਪੁਰਖ ਬਾਰੇ, ਅਤੇ ਜਦੋਂ ਸਿੱਖ ਲਵੇ ਨਾ ਅਕਾਲ ਪੁਰਖ ਬਾਰੇ ਉਦੋਂ ਉਹਨੇ ਫਿਰ ਕੰਮ ਕਰਨਾ ਹੈਗਾ ਅਕਾਲ ਪੁਰਖ ਦਾ, ਨਾ ਕਿ ਕੋਈ ਦੁਨਿਆਵੀ ਕੰਮ। ਉਦੋਂ ਫਿਰ ਉਹਨੇ ਅੰਮ੍ਰਿਤ ਛੱਕ ਕੇ ਅਤੇ ਖਾਲਸੇ ਪੰਥ 'ਚ ਪੈਰ ਰੱਖਣਾ ਹੈਗਾ। ਤੀਜਾ ਹੈਗਾ ਖਾਲਸਾ ਪੰਥ, ਇਹ ਤਾਂ ਖਾਲਸਾ ਪੰਥ ਤੀਜਾ ਤਾਂ ਸਾਰਿਆਂ ਨੂੰ ਪਤਾ, ਲੇਕਿਨ ਪਹਿਲੇ ਦੋ ਨਹੀਂ ਪਤਾ ਹੈਗਾ। ਅਤੇ ਜਿਹੜੇ ਕਿਤਾਬੀ ਕੀੜੇ ਹੈਗੇ ਨੇ ਉਹ ਪਹਿਲੇ ਨੂੰ ਨਹੀਂ ਬਿਲਕੁਲ ਪਛਾਣ ਸਕਦੇ
ਮੈਂ ਇੱਥੇ ਰੇਡੀਓ ਪੰਜਾਬ ਹੈਗਾ ਉਹਨੂੰ ਮੈਂ ਕੀਤੀ ਗੱਲ ਵੀ ਇਹ ਖਾਲਸਾ ਤੀਜਾ ਪੰਥ ਹੈਗਾ ਅਤੇ ਪਹਿਲੇ ਦੋ ਦੱਸੋ ਕਿੱਥੇ ਆਉਣ ਉਹਨੂੰ। ਮੈਂ ਕਿਹਾ ਪਹਿਲਾਂ ਮੈਨੂੰ ਕਹਿੰਦੇ ਤੁਸੀਂ ਦੱਸੋ, ਮੈਂ ਕਿਹਾ ਲੈਣੋ, ਮੈਂ ਕਿਹਾ ਦੂਜਾ ਸਿੱਖ ਹੈਗਾ ਪਹਿਲਾ ਹਿੰਦੂ ਹੈਗਾ, ਅਤੇ ਕਹਿੰਦਾ ਇਹ ਤਾਂ ਲਿਖਿਆ ਨਹੀਂ ਕਿਤਾਬਾਂ 'ਚ ਕਿਤੇ, ਅਤੇ ਤੁਸੀਂ ਕਿੱਦਾਂ ਕਹਿ ਦਿੱਤਾ ਹਿੰਦੂ ਹੈਗਾ, ਯਾਨੀ ਕਿ ਇਹਨਾਂ ਦਾ ਕੰਮ ਹੈਗਾ ਹਿੰਦੂ ਦੇ ਨਾਲ ਨਫ਼ਰਤ ਕਰਨਾ। ਹਿੰਦੂ ਦੇ ਨਾਲ ਨਫ਼ਰਤ ਕਰਨ ਦਾ ਮਤਲਬ ਕਿ ਆਪਣਾ ਜਿਹੜਾ ਜਾਤੀ ਅਤੇ ਬਾਸੀ ਛੁਪਾਉਣੀ, ਜਾਤੀ ਬਾਛੀ ਬਾਸੀ ਜਿਹੜੀ ਹੁੰਦਿਆਂ ਹੋਏ ਛੁਪਾਵੇ, ਉਹ ਜਿਹੜੇ ਕੰਜਰੀ ਦੇ ਪੇਟ 'ਚੋਂ ਹਰਾਮੀ ਪੈਦਾ ਹੁੰਦੇ ਨੇ ਉਹਨਾਂ ਨਾਲ ਵੀ ਬਾਧਿਤਾ ਹੈਗੀ। ਇਸੇ ਕਰਕੇ ਜੀਜ਼ਸ ਨੇ ਕੁਆਰੀ ਦੇ ਜਨਮ ਲਿਆ ਸੀ, ਕਿ ਉਦੋਂ ਇਹ ਜੀਵ ਉੱਥੇ ਜਰੂਸਲਮ ਜਿਸਮ ਦੇ ਬਣੇ ਹੋਏ ਸੀ, ਦਿਲ ਦੇ ਨਹੀਂ ਸੀ। ਅਤੇ ਇਹ ਜਿਹੜੇ ਲੋਕ ਮਰਦੇ ਨੇ ਉਹ ਹੀ ਮਰਦੇ ਜਿਹੜਾ ਆਪਣਾ ਬੀ ਭੁੱਲ ਜਾਂਦੇ ਨੇ, ਬੀ ਉਹ ਬੀਜ ਪੱਤ ਲੈ ਗਿਆ, ਅਬ ਕਿਉਂ ਉੱਗੇ ਦਾਲ, ਧਰਮ ਦੀ ਦਾਲ ਨਹੀਂ ਉੱਗਦੀ ਜਦੋਂ ਬੀ ਬੀ ਦੀ ਉਹਦੀ ਲਾਲੀ ਪਛਾਣ। ਇਸ ਕਰਕੇ ਆਪਣਾ ਬੀ ਨਾ ਭੁੱਲੋ ਜੇ ਤੁਸੀਂ ਚੈਨ ਨਾ ਰਹਿਣਾ। ਫਿਰ ਅਕਾਲ ਪੁਰਖ ਦੇ ਤੁਸੀਂ ਗਿਆਨ ਹਾਸਲ ਕਰਨਾ ਹੈਗਾ, ਉਹਦੇ ਬਾਰੇ ਨਾਮ ਉਹ ਸੁਰਤੀ ਨਾਲ ਹੁੰਦਾ ਹੈਗਾ। ਹੁਣ ਇਹ ਬਾਣੀ 'ਚ ਇਹਨਾਂ ਨੇ ਖੱਤਰੀਆਂ ਨੇ ਤਬਦੀਲੀਆਂ ਕੀਤੀਆਂ ਹੋਈਆਂ ਨੇ, ਇਹ ਕਲਯੁੱਗ ਖੱਤਰੀਆਂ ਦਾ ਹੈਗਾ, ਜਿਨ੍ਹਾਂ ਦਾ ਕਲਯੁੱਗ ਹੋਵੇ ਉਹਨਾਂ ਦੇ ਘਰ ਹੀ ਅਵਤਾਰ ਪੈਦਾ ਹੁੰਦੇ ਨੇ। ਅਤੇ ਇੱਥੇ ਹੈਗਾ ਭਗਤ ਕਬੀਰ ਜੀ ਦਾ ਸਲੋਕ ਹੈਗਾ, ਭਾਗ ਮਹਾਂਸ਼ਲ ਬੇਈਮਾਨੀ ਨਾਲ ਪੈਸਾ ਕਮਾਉਣਾ, ਭਾਗ ਮਹਾਂਸ਼ਲ ਪੂਜਾ ਥਾਨ ਜੋ ਜੋ ਪ੍ਰਾਣੀ ਖਾਏ ਤੀਰਥ ਸਾਥ ਰਸਾਥ ਜਾਏ। ਹੁਣ ਇਹਨਾਂ ਖੱਤਰੀਆਂ ਨੇ ਬੇਈਮਾਨੀ ਵੀ ਕਰਨੀ ਸੀ ਅਤੇ ਪੂਜਾ ਦਾ ਥਾਨ ਵੀ ਖਾਣਾ ਸੀ, ਇਹਨਾਂ ਨੇ ਕੀ ਕੀਤਾ ਉੱਤੇ ਉਹ ਭਾਗ ਮਹਾਂਸ਼ਲ ਦੀ ਬਜਾਏ ਤਾਂ ਇਹਨਾਂ ਮੈਂ ਭਾਂਗ ਕਰ ਦਿੱਤਾ ਉੱਪਰ ਬਿੰਦੀ ਲਾ ਕੇ, ਭਾਂਗ ਮਹਾਂਛਲੀ, ਮਹਾਂਛਲੀ ਦਾ ਮਤਲਬ ਕੱਢਦਾ ਮਛਲੀ, ਸੁਰਾ ਪਾਨ ਬਣਾ ਤਾ ਕਿ ਸ਼ਰਾਬ। ਦੱਸੋ ਵੀ ਮਨ ਕਦੀ ਸ਼ਰਾਬ ਵੀ ਪੀਂਦਾ ਹੈਗਾ? ਮਨ ਤਾਂ ਹੁੰਦਾ ਹਲਾਲ ਖਾਣਾ ਹੁੰਦਾ ਉਹਦਾ ਜਾਂ ਹਰਾਮ। ਮਹਾਂਛਲ ਮਹਾਂਛਲੀ ਜੇ ਮਹਾਂਛਲੀ ਜਿਹੜੀ ਹੈਗੀ ਮਛਲੀ ਦਾ ਕਹਿੰਦੇ ਨੇ, ਜੇ ਅੱਛਾ ਮਛਲੀ ਖਾਣ ਨਾਲ ਜੇ ਤੁਹਾਡਾ ਦੀਨ ਖਰਾਬ ਹੁੰਦਾ ਹੈਗਾ ਤਾਂ ਫਿਰ ਇਹ ਕੋਈ ਗੱਲ ਬਣਦੀ ਹੈਗੀ? ਇਹ ਵੀ ਗਲਤ ਹੈਗਾ। ਭੰਗ ਜਿਹੜੀ ਹੈਗੀ ਭਾਂਗ ਦਾ, ਭਾਂਗ ਦੇ ਉੱਤੇ ਬਿੰਦੀ ਲਾ ਕੇ ਭਾਗ ਦੇ ਨਾ ਭੰਗ ਬਣਾ ਦਿੱਤੀ ਵੀ ਭੰਗ ਜਿਹੜਾ ਪੀਵੇ ਉਹ ਤਾਂ ਦਿਓ ਵੀ ਨਹੀਂ ਅਤੇ ਉਹਨੂੰ ਠੀਕ ਹੈਗੀ, ਸਾਰੇ ਤੀਰਥ ਵਗੈਰਾ ਸੱਤ ਹੋ ਜਾਂਦੇ ਵੀ ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਜਦੋਂ ਤੁਸੀਂ ਸਿੱਖ ਬਣ ਜਾਓ ਆਪਣੀ ਸੁਰਤੀ ਨਾਲ ਜਿਹੜੀ ਬਾਣੀ ਸਮਝੋ, ਜਿਹੜੀ ਇਹਨਾਂ ਨੇ ਗਲਤੀਆਂ ਕੀਤੀਆਂ ਹੈ ਉਹਨਾਂ ਨੂੰ ਠੀਕ ਨਾਲ ਕਰੋ। ਇਹ ਯਾਦ ਰੱਖੋ ਕਿ ਜਦੋਂ ਬੀੜ ਬਣਾਈ ਸੀ ਅਤੇ ਉਦੋਂ ਸਤਿਗੁਰੂ ਅਰਜਨ ਦੇਵ ਜੀ ਨੇ ਇੱਕ ਤੰਬੂ ਚਾ ਬੈਠੇ ਸੀ ਦੂਏ 'ਚ ਲਿਖਾਉਣ ਵਾਲਾ, ਅਤੇ ਉਹ ਜਿੱਦਾਂ ਜਿੱਦਾਂ ਉਹ ਭਗਤ ਬੀੜ ਲਿਖਾਉਣੀ ਸੀ ਉਸ ਤੰਬੂ 'ਚ ਭਗਤ ਆਉਂਦੇ ਸੀ ਆਪ ਆਪ ਆ ਕੇ ਤਾਂ ਉਹਨਾਂ ਨੇ ਬੋਲਣਾ ਅਤੇ ਉਹਨੇ ਫਿਰ ਗੁਰਦਾਸ ਜੀ ਨੇ ਫਿਰ ਉਹ ਲਿਖਣਾ ਅਤੇ ਉਹਨੇ ਭਾਈ ਗੁਰਦਾਸ ਨੇ ਕਿਹਾ ਜੀ ਤੁਹਾਡੇ ਤੰਬੂ 'ਚ ਹੋਰਾਂ ਦੀਆਂ ਆਵਾਜ਼ਾਂ ਹੁੰਦੀਆਂ ਨੇ। ਉਹ ਕਹਿੰਦੇ ਵੀ ਹਰ ਇੱਕ ਭਗਤ ਆਪਣੀ ਬਾਣੀ ਆਪ ਲਿਖਾਉਂਦਾ ਹੈਗਾ, ਇਹ ਨਾ ਕਹਿਣ ਲੋਕ ਵੀ ਇਹ ਸਤਿਗੁਰੂ ਅਰਜਨ ਦੇਵ ਜੀ ਨੇ ਲਿਖਾ ਦਿੱਤੀ ਹੈਗੀ। ਅਤੇ ਇਸ ਕਰਕੇ ਉਹ ਜਿਹੜੀ ਬੀੜ ਪਹਿਲੀ ਸੀਗੀ ਉਹ ਤੁਰਕੀ ਬੀੜ ਸੀਗੀ, ਅਤੇ ਉਹਦੀ ਬੀੜ ਬਣਨ ਲਈ ਸਿੱਖਾਂ ਨੂੰ ਕਰ ਦਿੱਤਾ ਜਾਓ ਵੀ ਬਣਾ ਲਿਆਓ ਇਹਦੀ, ਅਤੇ ਉਹਨਾਂ ਨੇ ਕਿਹਾ ਜੀ ਅਸੀਂ ਫਿਰ ਜਰਾ ਕੁ ਆਪਣੇ ਪਿੰਡ ਜਾਈਦਾ ਫਿਰ ਤੁਰ ਕੇ ਇਹਦੀ ਬਣਨਾ ਬਣਾਵਾਂਗੇ, ਯਾਨੀ ਕਿ ਇੱਕਦਮ ਨਹੀਂ ਗਏ ਉੱਥੇ ਬਣਾਉਣ। ਇੱਦਾਂ ਕੀਤਾ ਉਹਨਾਂ ਨੇ ਕਾਗਜ਼ ਖਰੀਦ ਕੇ ਉਹਨਾਂ ਨੇ ਹਰ ਇੱਕ ਵਰਕੇ ਦਾ ਨਾ ਉਹ ਲੱਥਾ ਕਰ ਲਿਆ, ਨਕਲ ਕਰ ਲਈ, ਨਕਲ ਕਰਕੇ ਤਾਂ ਉਹਦੀ ਵੀ ਇੱਕ ਬੀੜ ਬਣਾ ਲਈ, ਦੋ ਬੀੜਾਂ ਹੋ ਗਈਆਂ, ਅਤੇ ਸਤਿਗੁਰੂ ਅਰਜਨ ਦੇਵ ਜੀ ਨੂੰ ਪੇਸ਼ ਕੀਤੀਆਂ, ਲਓ ਜੀ ਆਹ ਤਾਂ ਬੀੜ ਹੈਗੀ ਜੀ ਤੁਸੀਂ ਲਿਖਵਾਈ ਸੀਗੀ।
ਤੇ ਆਹ ਹੈਗੀ ਜਿਹੜੀ ਅਸੀਂ ਕਾਪੀ ਕੀਤੀ ਹੈਗੀ। ਉਹ ਕਹਿੰਦੇ ਜਿਹੜੀ ਕਾਪੀ ਕੀਤੀ ਹੈਗੀ ਆਦਮੀ ਤੋਂ ਹੋ ਜਾਂਦੀ ਗਲਤੀ, ਤੇ ਇਸ ਕਰਕੇ ਇਹਦੇ ਵਿੱਚ ਜਿਹੜੇ ਹੈਗਾ ਇਹ ਤੁਰਕੀ ਪਾਣੀ ਨਹੀਂ ਹੈਗੀ, ਕਿਉਂ ਤੋਂ ਅਸੀਂ ਕਾਪੀ ਕੀਤੀ ਹੋਏਗੀ। ਜਿਹੜੀ ਪਹਿਲੀ ਅਸਲ ਬੀੜ ਸੀਗੀ ਉਹ ਤੁਰਕੀ ਪਾਣੀ ਸੀਗੀ, ਤੋ ਉਹ ਉਹਨਾਂ ਨੇ ਰੱਖੀ ਅਤੇ ਦੂਏ ਨੂੰ ਕਹਿੰਦੇ ਜਿਹੜੀ ਸੀਗੀ ਨਕਲ ਕੀਤੀ ਹੋਈ, ਇਹ ਖਾਰੀ ਬੀੜ ਹੈਗੀ। ਖਾਰੀ ਦਾ ਮਤਲਬ ਹੈਗਾ ਇਹਨੂੰ ਤੁਸੀਂ ਬੜਾ ਧਿਆਨ ਨਾਲ ਪੜ੍ਹਨਾ ਹੈਗਾ, ਇਹਦੇ 'ਚ ਗਲਤੀਆਂ ਹੋ ਸਕਦੀਆਂ, ਕਿ ਉਹ ਆਦਮੀ ਦੀ ਲਿਖੀ ਹੈਗੀ। ਇਸ ਕਰਕੇ ਤੁਰਕੀ ਬਾਣੀ ਲਿਖੀ ਨਹੀਂ ਜਾਂਦੀ। ਜਿਹੜੇ ਬੀੜਾਂ ਅੱਜ ਕੱਲ੍ਹ ਹੈਗੀਆਂ ਗੁਰਦੁਆਰਿਆਂ 'ਚ, ਇਹ ਤਾਂ ਅੱਤ ਖਾਰੀਆਂ ਨੇ, ਇਹਦਾ ਤਾਂ ਕੋਈ ਹੈ ਹੀ ਨਹੀਂ ਅਸਲ। ਇਸ ਕਰਕੇ ਇਹਨਾਂ ਬੜਾ ਧਿਆਨ ਨਾਲ ਪੜ੍ਹਨਾ ਪੈਂਦਾ ਹੈਗਾ। ਹਰ ਇੱਕ ਜਿਹੜੀ ਤੁੱਕ ਹੈਗੀ ਉਹਨੂੰ ਤੁਸੀਂ ਸਮਝੋ ਉਹਦੇ ਮਤਲਬ। ਜਿੱਦਾਂ ਹੈਗਾ ਕੁੱਬੇ ਬੱਧਾ ਜਲ ਰਹੇ ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ ਮਨ ਬਿਨ ਗਿਆਨ ਨਾ ਹੋਏ। ਉਹਨਾਂ ਨੇ ਪਾਇਆ ਗੁਰ ਬਿਨ ਗਿਆਨ ਨਾ ਹੋਏ। ਜੇ ਮਨ ਹੀ ਅੰਨਾ ਹੈਗਾ ਤਾਂ ਗੁਰ ਕੀ ਕਰੂਗਾ? ਗੁਰ ਹੁੰਦਾ ਅਸੂਲ, ਲੌਜੀਕਲ ਰੀਜ਼ਨਿੰਗ। ਜਿਹਦੇ ਕੋਲ ਲੌਜੀਕਲ ਰੀਜ਼ਨਿੰਗ ਉਹੀ ਗਿਆਨ ਪਾਊਗਾ, ਜਿਹਦੇ ਕੋਲ ਨਹੀਂ ਰੀਜ਼ਨਿੰਗ ਦੀ ਕੈਪੇਬਿਲਿਟੀ ਉਹ ਨਹੀਂ ਪਾ ਸਕਦਾ। ਇਹ ਗਿਆਨ ਖੁਦ ਲੈਣਾ ਪੈਂਦਾ ਆਪ। ਗਿਆਨੀ ਉਹ ਜੋ ਆਪ ਵਿਚਾਰੇ, ਇਹ ਨਹੀਂ ਕਿ ਅਗਲੀਆਂ ਦੀ ਕਿਤਾਬਾਂ ਪੜ੍ਹ ਕੇ ਤਾਂ ਕਹਿਦਾ ਹੁਣ ਮੈਂ ਗਿਆਨੀ ਬਣ ਗਿਆ, ਇੱਦਾਂ ਨਹੀਂ ਹੈਗਾ। ਅਤੇ ਜਦੋਂ ਸਿੱਖ ਬਣ ਜਾ ਨਾ ਆਦਮੀ, ਉਦੋਂ ਉਹਨੂੰ ਹੋ ਜਾਂਦੀ ਤਸੱਲੀ ਕਿ ਹੁਣ ਮੈਂ ਅਕਾਲ ਪੁਰਖ ਦਾ ਕੰਮ ਕਰਨਾ ਹੈਗਾ। ਉਦੋਂ ਫਿਰ ਅੰਮ੍ਰਿਤ ਛਕਦਾ ਹੈਗਾ, ਅਤੇ ਅੰਮ੍ਰਿਤ ਛੱਕ ਕੇ ਫਿਰ ਤੀਜੇ ਪੰਥ ਵਿੱਚ ਦਾਖਲ ਹੁੰਦਾ। ਹੁਣ ਸੱਚੇ ਪਾਤਸ਼ਾਹ ਗੋਬਿੰਦ ਸਿੰਘ ਜੀ ਨੇ ਜਦੋਂ ਅੰਮ੍ਰਿਤ ਛਕਾਇਆ ਸੀਗਾ, ਉਦੋਂ ਉਹਨਾਂ ਦੇ ਪੰਜਾਂ ਦੇ ਸਿਰ ਸਟੇਜ 'ਤੇ ਲਾਏ ਸੀ, ਯਾਨੀ ਕਿ ਉਹਨਾਂ ਨੂੰ ਤੰਬੂ 'ਚ ਨਹੀਂ ਲੈ ਕੇ ਗਏ ਜਿੱਦਾਂ ਕਹਿੰਦੇ ਨੇ। ਅਤੇ ਉਹਦਾ ਇੱਕ ਸੀਗਾ ਆਪਣੇ ਔਰੰਗਜ਼ੇਬ ਦਾ ਜਸੂਸ, ਉਹ ਵੀ ਉੱਥੇ ਬੈਠਾ ਸੀ। ਉਹਨੇ ਆਪਣੀ ਕਿਤਾਬ 'ਚ ਲਿਖਿਆ ਹੈਗਾ ਵੀ ਸਟੇਜ 'ਤੇ ਲਾਏ ਸੀ, ਫਿਰ ਇੱਕ ਦਾ ਤੜ ਅਤੇ ਦੂਜੇ ਦਾ ਸਿਰ ਸੀਤਾ ਸੀਗਾ ਸੀਕ ਹੈ, ਅਤੇ ਫਿਰ ਅੰਮ੍ਰਿਤ ਤਿਆਰ ਕਰਕੇ ਫਿਰ ਉਹਨਾਂ ਦੇ ਮੂੰਹ 'ਚ ਪਾਇਆ ਸੀ ਅੰਮ੍ਰਿਤ, ਤੋਂ ਉੱਠੇ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ। ਯਾਨੀ ਕਿ ਹੁਣ ਜਦੋਂ ਆਦਮੀ ਦਾ ਸਿਰ ਕੱਟਿਆ ਜਾਂਦਾ, ਉਦੋਂ ਘਰ ਬਾਰ ਅਤੇ ਬੀਵੀ ਦਾ ਤੁਲਕ ਜਾਂਦਾ ਰਹਿੰਦਾ, ਦੁਨਿਆਵੀ ਤੁਲਕ ਜਾਂਦੇ ਰਹਿੰਦੇ ਸਾਰੇ। ਇਸ ਕਰਕੇ ਜਿਹੜਾ ਖਾਲਸਾ ਹੁੰਦਾ ਉਹ ਅਕਾਲ ਪੁਰਖ ਦੀ ਫੌਜ ਹੁੰਦੀ ਹੈਗੀ, ਨਾ ਕਿ ਕਿਸੇ ਦੁਨਿਆਵੀ ਆਦਮੀ ਦੀ। ਆਹ ਜਿਹੜਾ ਖਾਲਿਸਤਾਨ ਮੰਗਦੇ ਫਿਰਦੇ ਨਾ ਵੀ ਖਾਲਿਸਤਾਨ ਲੈਣਾ, ਉਹ ਕਿੱਥੇ ਬਣਾਉਣਗੇ? ਆਕਾਸ਼ 'ਤੇ ਬਣਾਉਣਗੇ ਕਿ ਜ਼ਮੀਨ 'ਤੇ? ਜੇ ਜ਼ਮੀਨ 'ਤੇ ਬਣਾਉਣਗੇ ਤਾਂ ਫਿਰ ਉਹ ਦੁਨਿਆਵੀ ਲੋਕ ਬਣ ਗਿਆ, ਦੁਨਿਆਵੀ ਹੋ ਗਿਆ। ਖਾਲਸੇ ਦਾ ਤਾਂ ਕੋਈ ਕੰਮ ਹੀ ਨਹੀਂ ਜ਼ਮੀਨ ਨਾਲ, ਉਹਨਾਂ ਦਾ ਤਾਂ ਹੈਗਾ ਸਾਰਾ ਰੂਹਾਨੀ। ਉਹ ਜਦੋਂ ਆਪਣਾ ਸਰੀਰ ਦੇ ਦਿੰਦੇ ਨੇ ਉਦੋਂ ਉਹ ਪ੍ਰਾਹੁਣੇ ਬਣ ਕੇ ਰਹਿੰਦੇ ਨੇ ਜ਼ਮੀਨ 'ਤੇ, ਉਹਨਾਂ ਨੂੰ ਕੋਈ ਨਹੀਂ ਤੁਲਕ ਹੁੰਦਾ। ਅਤੇ ਜਿਹੜਾ ਕਿਸੇ ਨੂੰ ਕੋਈ ਦੁਖੀ ਕਰਦਾ ਉਹ ਫਿਰ ਜਾਂਦਾ ਖਾਲਸੇ ਕੋਲ, ਉਹ ਫਿਰ ਉਹਨੂੰ ਜਿਹੜਾ ਦੁਖੀ ਕਰਨ ਉਹਦਾ ਸੋਧਦੇ ਨੇ, ਪਰ ਉਪਕਾਰ ਕਰਦੇ ਨੇ, ਉਹ ਪੈਸਾ ਨਹੀਂ ਮਿਲਦੇ। ਇਸ ਕਰਕੇ ਜਿਹੜਾ ਸੀ ਬੰਦਾ ਬਹਾਦਰ ਉਹ ਮਨਮੁੱਖ ਖਾਲਸਾ ਸੀਗਾ। ਉਹਨੇ ਵਿਆਹ ਕਰਾ ਲਿਆ, ਦੁਨੀਆਦਾਰੀ 'ਚ ਵੜ ਗਿਆ, ਇਸ ਕਰਕੇ ਤੱਤ ਖਾਲਸੇ ਨੇ ਉਹਨਾਂ ਨੂੰ ਛੱਡ ਦਿੱਤਾ ਸੀਗਾ। ਅਤੇ ਜਿਹੜੇ 40 ਮੁਕਤੇ ਸੀਗੇ ਉਹ ਮੂਰਖ ਸਨ, ਅਤੇ ਮੂਰਖ ਨੇ ਕਿਹਾ ਵੀ ਚਲੋ ਉਹ ਬੜਾ ਲੜਾਕਾ ਹੈਗਾ ਅਤੇ ਬਹੁਤ ਫੌਜਾਂ ਵਾਲਾ ਹੈਗਾ, ਹੁਨਰ ਹੈਗਾ ਉਹਦੇ 'ਚ, ਚਲੋ ਉਹਦਾ ਉਹਦੇ 'ਚ ਭਰਤੀ ਹੋ ਜਾਂਦੀ, ਉਹਦੇ ਬਣ ਜਾਂਦੇ ਖਾਲਸੇ, ਅੰਮ੍ਰਿਤ ਛੱਕ ਕੇ ਤਾਂ ਖਾਲਸੇ ਬਣ ਗਿਆ। ਪਰ ਜਦੋਂ ਭੁੱਖੇ ਰਹਿਣਾ ਪਿਆ ਉਦੋਂ ਮੂਰਖ ਦਾ ਹੁੰਦਾ, ਢਿੱਡ ਨਾ ਪਈਆਂ ਰੋਟੀਆਂ ਸਭੇ ਗੱਲਾਂ ਛੋ ਖੋਟੀਆਂ, ਜਦੋਂ ਉਹ ਫਿਰ ਛੱਡ ਕੇ ਆ ਗਿਆ ਅਤੇ ਆ ਕੇ ਘਰ ਆ ਗਿਆ। ਫਿਰ ਮਾਈ ਭਾਗੋ ਨੇ ਉਹਨਾਂ ਨੂੰ ਲੱਖ ਲੰਦ ਪਾਈ ਸੀ। ਮਾਈ ਭਾਗੋ ਜਿਹੜੀ ਹੈਗੀ ਹੈ ਸ਼ਕਤੀ ਹੈਗੀ ਔਰਤ ਹੁੰਦੀ। ਅਤੇ ਮਹਾਂਦੇਵ ਜਿਹੜੀ ਸੀਗੀ ਜਦੋਂ ਅੰਮ੍ਰਿਤ ਛਕਿਆ ਸੀ, ਉਹ ਵੀ ਸ਼ਕਤੀ ਸੀਗੀ ਅਕਾਲ ਪੁਰਖ ਦੀ, ਯਾਨੀ ਕਿ ਹੋਲੀ ਸਪਿਰਿਟ, ਖਾਲਸਿਆਂ ਦੀ ਮਾਂ।
ਅਤੇ ਉਹ ਫਿਰ ਉਹਨਾਂ ਨੂੰ ਤਾਂ ਜਦੋਂ ਲੜੇ ਉਹਨਾਂ ਤੋਂ ਮਾਫ਼ੀ ਮਿਲ ਗਈ। ਫਿਰ ਮਾਈ ਭਾਗੋ ਜਿੰਦੀ ਸੀਗੀ, ਉਹਨੂੰ ਫਿਰ ਨਾਲ ਲੈ ਗਿਆ ਸੀਗੇ ਨਦੇੜ, ਅਤੇ ਨਦੇੜ ਲੈ ਗਿਆ ਸੀ, ਉਹਨੂੰ ਅੰਮ੍ਰਿਤ ਨਹੀਂ ਛਕਾਇਆ। ਜੇ ਅੰਮ੍ਰਿਤ ਔਰਤਾਂ ਨੂੰ ਛਕਾਉਣਾ ਹੋਣਾ ਤਾਂ ਉਹਨਾਂ ਨੂੰ ਪਹਿਲਾਂ ਛਕਾਉਣਾ ਸੀ। ਇਹਦੇ 'ਚ ਹੈਗਾ ਦੇਹ ਸ਼ਿਵਾ ਵਰ ਮੋਹੇ, ਜਿਹੜੇ ਸ਼ਿਵ ਦੇ ਪੁੱਤਰ ਹੈਗੇ ਨੇ ਜਿਹੜੇ ਕਿ ਆਦਮੀ ਹੈ, ਉਹਨਾਂ ਨੂੰ ਕਿਹਾ ਵੀ ਆਓ ਲੜੀਏ ਉਹਨਾਂ ਨਾਲ ਜਿਹੜੇ ਕਿ ਸ਼ੈਤਾਨ ਹੈਗੇ ਨੇ, ਸ਼ੈਤਾਨ ਦੇ ਪੁੱਤਰ। ਅਤੇ ਇਸ ਕਰਕੇ ਖਾਲਸਾ ਤੀਜੇ ਪੰਥ ਦੇ ਲੋਕ ਗ੍ਰਿਸਤੀ ਨਹੀਂ ਹੁੰਦੇ, ਅਤੇ ਨਾ ਹੀ ਕਿ ਪੋਲੀਟਿਕਸ 'ਚ ਜਾਂ ਹੋਰ ਵਿੱਚ ਹਿੱਸਾ ਲੈਂਦੇ, ਨਾ ਇਹਨਾਂ ਦੇ ਘਰ ਹੁੰਦੇ ਨੇ ਜਿੱਦਾਂ ਘਰ ਵਿੱਚ ਹੁਣ ਬਈ ਤਖਤਾਂ 'ਤੇ ਰਹਿੰਦੇ। ਉਹ ਚਾਰ ਤਖਤ ਹੈਗੇ ਨੇ ਚੌਂ ਵਰਨਾਂ ਦੇ ਹਿਸਾਬ ਨਾਲ। ਬ੍ਰਾਹਮਣ ਜਿਹੜਾ ਹੈਗਾ ਸ਼ੂਦਰ ਵਰਨ ਹੈਗਾ, ਉਹ ਹੈਗਾ ਜਿਹੜਾ ਹੈਗਾ ਸ਼ੂਦਰ ਵਰਨ ਦੇ ਸੰਬੰਧੀ 'ਚ ਹੈਗਾ ਉਹ ਹੈਗਾ ਹਜ਼ੂਰ ਸਾਹਿਬ। ਜਿਹੜਾ ਹੈਗਾ ਵੈਸ਼ ਵਰਨ ਦੇ ਹੈਗਾ ਪਟਨਾ ਸਾਹਿਬ ਮੰਡੀ, ਅਤੇ ਜਿਹੜਾ ਖਸ਼ਤਰੀ ਵਰਨ ਦੇ ਹੈਗਾ ਉਹ ਹੈਗਾ ਅਨੰਦਪੁਰ ਸਾਹਿਬ, ਅਤੇ ਜਿਹੜਾ ਬ੍ਰਾਹਮਣ ਵਰਨ ਦੇ ਹੈਗਾ ਸੰਬੰਧ 'ਚ ਉਹ ਹੈਗਾ ਅਕਾਲ ਤਖ਼ਤ। ਅਕਾਲ ਤਖ਼ਤ 'ਤੇ ਸਿਰਫ ਨਿਰਮਲੇ ਸੰਤ ਬਹਿ ਸਕਦੇ ਨੇ, ਨਾ ਕਿ ਆ ਜਿਹੜੀਆਂ ਕਿਰਪਾਨਾਂ ਪਾ ਕੇ ਬੈਠੇ ਨਾ, 6-6 ਇੰਚ ਦੀਆਂ ਛੁਰੀਆਂ ਅਤੇ ਤਨਖਾਹਾਂ ਲੈਂਦੇ ਨੇ। ਇਹ ਹੈਗੇ ਬਾਂਦਰ, ਬਾਂਦਰਾਂ ਨੂੰ ਬਨਾਰ ਦੀਆਂ ਟੋਪੀਆਂ ਪਾਈਆਂ ਹੋਈਆਂ ਨੇ। ਇਹਨਾਂ ਦਾ ਕੋਈ ਧੁਲਕ ਨਹੀਂ ਹੈਗਾ ਕਿ ਉਹ ਉੱਥੇ ਬੈਠਣ। ਅਤੇ ਖੱਤਰੀਆਂ ਜਦੋਂ ਸੱਚੇ ਪਾਤਸ਼ਾਹ ਦੇ ਖਾਲਸੇ ਜਿਹੜੇ ਸੀਗੇ, ਜਿਨ੍ਹਾਂ ਨੂੰ ਸੀਗੀ ਨਾ ਚਾਹ ਗਿਆਨ ਦੀ, ਉਹ ਫਿਰ ਕਾਂਸ਼ੀ ਚਲੇ ਗਿਆ ਸੀ। ਉੱਥੇ ਉਹਨਾਂ ਨੇ ਪੜ੍ਹੇ ਸੀ ਵੇਦ ਮਰਿਆਦਾ, ਵੇਦ ਵਿਦਿਆ। ਜਦੋਂ ਵੇਦ ਵਿਦਿਆ ਪੜ੍ਹ ਕੇ ਆਏ ਸੀਗੇ, ਫਿਰ ਉਹਨਾਂ ਨੇ ਪਗਵੇਂ ਕੱਪੜੇ ਲਾ ਕੇ ਉਹਨਾਂ ਦੇ ਚਿੱਟੇ ਕੱਪੜੇ ਪਾਲਤੇ। ਚਿੱਟੇ ਦਾ ਮਤਲਬ ਹੈਗਾ ਇਹਨਾਂ ਦੇ ਨਿਰਮਲ ਹੈਗੇ ਨੇ, ਨਿਰਮਲ ਦਿਲ, ਅਤੇ ਉਹਨਾਂ ਨੂੰ ਨਿਰਮਲੇ ਸੰਤ ਕਹਿੰਦੇ ਸੀਗੇ। ਹੁਣ ਨਿਰਮਲੇ ਸੰਤ ਜਿਹੜੇ ਗਏ, ਉਹ ਵੀ ਉਹਨਾਂ ਨੇ ਵੀ ਆਪਣਾ ਅੰਮ੍ਰਿਤ ਛਕਿਆ ਹੁੰਦਾ, ਯਾਨੀ ਕਿ ਉਹ ਵੀ ਖਾਲਸੇ ਦੇ ਪਹਿਲਾਂ ਹੁੰਦੇ ਸੀਗੇ ਸਿੰਘ, ਫਿਰ ਜਦੋਂ ਨਿਰਮਲ ਸੰਤ ਬਣ ਗਏ ਉਦੋਂ ਬਣ ਜਾਂਦੇ ਦਾਸ, ਅਤੇ ਉਹ ਫਿਰ ਇਹ ਸਿੰਘਾਂ ਨਾਲ ਅਲੈਦਾ ਹੁੰਦੇ। ਸਿੰਘ ਲੜਦੇ ਨੇ, ਦਾਸ ਸੇਵਾ ਕਰਦੇ ਨੇ। ਇਸ ਕਰਕੇ ਨਿਰਮਲ ਸੰਤ ਦਾ ਜਿਹੜਾ ਡਿਊਟੀ ਹੈਗੀ ਉਹ ਸੇਵਾ ਕਰਨੀ ਹੈਗੀ। ਅਤੇ ਇਹਨਾਂ ਦਾ ਅਕਾਲ ਤਖ਼ਤ ਹੈਗਾ, ਉੱਥੋਂ ਫਿਰ ਉੱਠ ਕੇ ਇਹ ਫਿਰ ਗੁਰਦੁਆਰੇ ਉੱਥੇ ਹਰਿਮੰਦਰ ਸਾਹਿਬ ਦੇ ਆਉਂਦੇ ਨੇ, ਉੱਥੇ ਜਾ ਕੇ ਪੂਜਾ ਪਾਠ ਪੂਜਾ ਕਰਕੇ ਅਤੇ ਫਿਰ ਉੱਥੇ ਅਕਾਲ ਤਖ਼ਤ 'ਤੇ ਚਲੇ ਜਾਂਦੇ ਨੇ। ਅਕਾਲ ਤਖ਼ਤ ਹੈਗਾ ਗਿਆਨੀਆਂ ਦਾ ਅਖਾੜਾ ਘੁਲਣ ਦਾ, ਇੱਥੇ ਕੋਈ ਗਿਆਨ ਦੀ ਹੋਵੇ ਗੱਲ ਹੋਵੇ ਤਾਂ ਉਹ ਆ ਕੇ ਆਪਣਾ ਕੁਸ਼ਤੀ ਕਰਨ, ਯਾਨੀ ਕਿ ਆਪਣੀ ਡਿਸਕਸ਼ਨ ਕਰਨ। ਅਤੇ ਚਾਰ ਤਖ਼ਤ ਹੈਗੇ ਨੇ, ਚਾਰ ਹੀ ਹੈਗੇ ਨੇ ਵਰਨ ਹੁੰਦੇ ਨੇ, ਚੌਂ ਵਰਨਾਂ ਦੇ ਚਾਰ ਤਖ਼ਤ, ਅਤੇ ਖਾਲਸੇ ਜਿਹੜੇ ਹੈਗੇ ਨੇ ਤਿੰਨਾਂ 'ਤੇ ਰਹਿੰਦੇ ਨੇ, ਇੱਕ ਅਕਾਲ ਤਖ਼ਤ 'ਤੇ ਨਹੀਂ ਰਹਿੰਦੇ। ਉੱਥੇ ਹੈਗਾ ਅਕਾਲ ਤਖ਼ਤ ਹੈਗਾ ਨਿਰਮਲ ਸੰਤਾਂ ਦਾ, ਉਹ ਨਾਮ ਦਾ ਖੰਡਾ ਚੜਾਉਂਦੇ ਨੇ ਜਿਹੜਾ ਕਿ ਲੋਹੇ ਦਾ ਨਹੀਂ ਹੁੰਦਾ। ਅਤੇ ਜਿਹੜਾ ਹੈਗਾ ਸਿੱਖਾਂ ਦਾ ਹੈਗਾ ਆਪਣੇ ਹਰਿਮੰਦਰ ਸਾਹਿਬ, ਉਹ ਹੈਗਾ ਸਿੱਖ ਜੇ ਇੱਕ ਤੇ ਚਪੇੜ ਮਾਰੇ ਤਾਂ ਦੂਜੀ ਪੇਸ਼ ਕਰਨੀ ਹੈਗੀ, ਜਾਂ ਕਿ ਨਿਮਰਤਾ 'ਚ। ਇਸ ਕਰਕੇ ਦੋਨਾਂ ਦਾ ਕਰੂਰਾ ਰਲਦਾ ਹੈਗਾ। ਅਤੇ ਪਹਿਲਾ ਪੰਥ ਜਿਹੜਾ ਹੈਗਾ ਹਿੰਦੂ ਹੈਗਾ, ਉਹ ਲੜਦੇ ਹੈਗੇ ਆਪਣੇ ਮੁਲਕ ਦੀ ਖਾਤਰ, ਕੁਰਬਾਨੀ ਦਿੰਦੇ, ਕੋਈ ਹਮਲਾ ਕਰੇ ਤਾਂ ਉਹਨੂੰ ਫਿਰ ਹਮਲਾਵਰ ਨੂੰ ਇਹ ਲੜ ਕੇ ਉਹਨੂੰ ਫਿਰ ਨਠਾਉਂਦੇ ਨੇ ਖੂਨ ਦਾ। ਇਸ ਕਰਕੇ ਝੰਡਾ ਵੀ ਉੱਥੇ ਖੂਨੀ ਹੁੰਦਾ ਮੰਦਰ ਦੇ। ਅਤੇ ਜਿਹੜੇ ਖਾਲਸੇ ਹੈਗੇ ਨੇ, ਇਹ ਹੈਗੇ ਜੇ ਕੋਈ ਬੇਇਨਸਾਫੀ ਕਰੇ ਉਹਦੇ ਨਾਲ ਲੜਦੇ ਨੇ। ਇਸ ਕਰਕੇ ਹਿੰਦੂ ਅਤੇ ਖਾਲਸੇ ਦਾ ਕਰੂਰਾ ਰਲਦਾ ਹੈਗਾ। ਇਸ ਕਰਕੇ ਸੱਚੇ ਪਾਤਸ਼ਾਹ ਗੋਬਿੰਦ ਸਿੰਘ ਜੀ ਜਦੋਂ ਜ਼ਰੂਰਤ ਪੈਂਦੀ ਸੀ ਵਾਧੂ ਹੋਰ ਫੌਜੀਆਂ ਦੀ, ਉਦੋਂ ਪਹਿਲੇ ਪੰਥ ਦੇ ਲੋਕਾਂ ਨੂੰ ਹਾਇਰ ਕਰ ਲੈਂਦੇ ਸੀ। ਉਹਨਾਂ ਨੂੰ ਕਹਿੰਦੇ ਸੀ ਪੈਸੇ ਦੇ ਕੇ ਨਾ, ਵੀ ਹੁਣ ਤੁਸੀਂ ਪੈਸੇ ਦੇ ਕੇ ਲੜੋ। ਅਤੇ
ਜਿਹੜਾ ਹੁੰਦਾ ਖਾਲਸਾ ਉਹ ਪੈਸੇ ਨਹੀਂ ਲੈਂਦਾ, ਉਹ ਤਾਂ ਅਕਾਲ ਪੁਰਖ ਅਕਾਲ ਪੁਰਖ ਲਈ ਲੜਦਾ ਹੈਗਾ, ਅਕਾਲ ਪੁਰਖ ਦੀ ਫੌਜ ਹੈਗੀ। ਇਸ ਕਰਕੇ ਤੁਸੀਂ ਪਹਿਲਾਂ ਹਿੰਦੂ ਬਣੋ, ਆਪਣੇ ਪਿਓ ਨੂੰ ਪਛਾਣੋ, ਫਿਰ ਅਕਾਲ ਪੁਰਖ ਨੂੰ ਪਛਾਣੋ, ਆਪਣਾ ਰੂਹਾਨੀ ਪਿਓ, ਸਿੱਖ ਬਣੋ, ਫਿਰ ਅੰਮ੍ਰਿਤ ਛਕ ਕੇ ਤਾਂ ਖਾਲਸਾ ਬਣੋ। ਅਤੇ ਤੁਹਾਡਾ ਸਰਨੇਮ ਉਦੋਂ ਕਿਹੜਾ ਹੁੰਦਾ ਨਾ ਜਿਹੜਾ ਕੋਈ ਗਿੱਲ ਹੋਇਆ, ਕੋਈ ਬਰਾੜ ਹੋਇਆ, ਕੋਈ ਨਿੱਜਰ ਹੋਇਆ, ਕੋਈ ਆਨੰਦ ਹੋਇਆ, ਕੋਈ ਕੁਛ ਹੋਇਆ, ਇਹ ਹਟ ਜਾਂਦੇ ਨੇ। ਇਹਦੀ ਬਜਾਏ ਫਿਰ ਸਿੰਘ ਸਰਨੇਮ ਲੱਗ ਜਾਂਦਾ ਹੈਗਾ ਅਤੇ ਆਹ ਸਾਰੇ ਦੁਨਿਆਵੀ ਤੁਲਕ ਜਾਂਦੇ ਰਹਿੰਦੇ ਨੇ। ਅਤੇ ਇਸੇ ਦਾ ਨਿਰਮਲ ਸੰਤ ਹੈ ਕਹਿੰਦੇ, ਉਹ ਵੀ ਨਹੀਂ ਕ੍ਰਿਸ਼ਤੀ ਹੁੰਦੇ, ਉਹ ਫਿਰ ਇੱਕ ਪਿੰਡ ਤੋਂ ਦੂਜੇ ਪਿੰਡ ਪ੍ਰਚਾਰ ਕਰਦੇ ਫਿਰਦੇ ਨੇ। ਅਤੇ ਮੇਰੇ ਫਾਦਰ ਉਹਨਾਂ ਨੇ ਇਹਨਾਂ ਨਿਰਮਲ ਸੰਤਾਂ ਤੋਂ ਹੀ ਕੁਛ ਸਿੱਖਿਆ ਸੀਗਾ ਮਾੜਾ ਜਿਹਾ, ਕਿ ਮੇਰੇ ਦਾਦਾ ਜੀ ਜਿਹੜੇ ਸੀਗੇ ਉਹ ਕਹਿੰਦੇ ਵੀ ਨੰਬਰਦਾਰ ਸੀਗੇ ਪਿੰਡ ਦੇ, ਅਤੇ ਜਦੋਂ ਕੋਈ ਆਉਣਾ ਨਿਰਮਲ ਸੰਤ ਤਾਂ ਉਹਨਾਂ ਨੇ ਉਹਨਾਂ ਨੂੰ ਠਹਿਰਾਉਣਾ ਆਪਣੇ ਕੋਲ, ਅਤੇ ਜਦੋਂ ਠਹਿਰਾਉਂਦੇ ਸੀ ਤਾਂ ਉਹਨਾਂ ਤੋਂ ਫਿਰ ਗੱਲਾਂ ਬਾਤਾਂ ਸੁਣਦੇ ਸੀਗੇ। ਅਤੇ ਸਾਡੇ ਖਾਨਦਾਨ ਦੇ ਵਿੱਚ ਪਹਿਲਾਂ ਤੋਂ ਚਾਅ ਹੈਗਾ ਕਿ ਬਾਣੀ ਨਾ ਸਮਝਣਾ, ਐਵੇਂ ਨਹੀਂ ਵੀ ਰੱਟਾ ਲਾਉਣਾ। ਅਤੇ ਇਸ ਕਰਕੇ ਮੈਨੂੰ ਵੀ ਜਿਹੜੀ ਬਾਣੀ ਹੈਗੀ ਬਹੁਤ ਘੱਟ ਆਉਂਦੀ ਹੈਗੀ, ਪਰ ਵਿਆਖਿਆ 'ਚ ਮੈਂ ਠੀਕ ਹੈ। ਅਤੇ ਇਸ ਟਾਈਮ ਫਾਦਰ ਉਹਨਾਂ ਵੀ ਇੱਦਾਂ ਹੀ ਸੀਗਾ ਅਤੇ ਸਾਰੇ। ਅਤੇ ਪੰਜ ਪੌੜੀਆਂ ਦਾ ਪਾਠ ਨਹੀਂ ਹੁੰਦਾ ਸੀ ਅਤੇ ਮਾਸਟਰ ਮਾਰ ਮਾਰ ਕੇ ਆਪਣੇ ਡੰਡੇ ਤੱਕ ਥੱਕ ਗਿਆ ਸੀ। ਪੰਜ ਪੌੜੀਆਂ ਤਾਂ ਬੜੀ ਮੁਸ਼ਕਲ ਦਾ ਯਾਦ ਕੀਤਾ ਸੀਗਾ ਜਦੋਂ ਸਕੂਲ ਵਿੱਚ ਸੀਗਾ। ਅਤੇ ਬਾਕੀ ਕੋਈ ਸਵਾਲ ਹੋਵੇ ਜਾਂ ਕੋਈ ਕਿਸੇ ਨੇ ਮਦਦ ਕਰ ਚਾਹੁੰਦਾ ਹੋਵੇ ਨਾ, ਕਿਤਾਬ ਇੱਕ ਲਿਖੀ ਮੈਂ ਪੰਜਾਬੀ 'ਚ, ਜੇ ਕਿਸੇ ਨੇ ਵੰਡਣੀ ਹੋਵੇ ਉਹਨੂੰ ਉਹ ਮਿਲ ਸਕਦੀ ਮੁਫ਼ਤ ਹੈਗੀ। ਕਿ ਜਿਹੜਾ ਕਾਲਪੁਰਖ ਦਾ ਜਦੋਂ ਕੰਮ ਕਰੀਦਾ ਉਦੋਂ ਪੈਸੇ ਨਹੀਂ ਲਈਦੇ, ਨਹੀਂ ਤਾਂ ਕਾਲਪੁਰਖ ਕੁਛ ਨਹੀਂ ਦਿੰਦਾ। ਆ ਜਿਹੜੇ ਪਾਦਰੀ ਹੈ ਨਾ ਇੱਥੇ ਦੇ, ਤਨਖਾਹਾਂ ਲੈਂਦੇ ਨੇ, ਇਹਨਾਂ ਨੂੰ ਕਹੀਦਾ ਵੀ ਜੇ ਤੁਸੀਂ ਕੰਮ ਕਰਦੇ ਆ ਆਪਣੇ ਨੌਕਰੀ ਕਰਦੇ ਆ ਮਾਮੂਲ ਦੀ, ਮਾਮੂਲ ਹੁੰਦਾ ਪੈਸਾ, ਪੈਸੇ ਦੀ ਖਾਤਰ ਕਰਦੇ ਆ, ਬਾਕੀ ਦੇ ਲੋਕ ਦਿੰਦੇ ਨੇ, ਤੁਸੀਂ ਉਸ ਪਰਸੇ 'ਚੋਂ ਮਹੀਨੇ ਦੇ ਬਾਅਦ ਕਿੰਨੇ ਵਜੇ ਪੈਸੇ ਲਿਆਓ, ਤਨਖਾਹ ਲਿਆਓ, ਅਤੇ ਤੁਹਾਡਾ ਅਕਾਲ ਪੁਰਖ ਨਾਲ ਕੀ ਸੰਬੰਧ ਹੈਗਾ। ਅਤੇ ਉਹਨਾਂ ਨੂੰ ਬੜੇ ਚੁੱਭਦੀ ਹੈਗੀ। ਅਤੇ ਕਹਿੰਦਾ ਖਾਣਾ ਪੀਣਾ ਹੈਗਾ, ਖਾਣਾ ਪੀਣਾ ਤਾਂ ਬਾਕੀ ਦੇ ਲੋਕ ਨਹੀਂ ਖਾਂਦੇ ਪੀਂਦੇ, ਇਸ ਕਰਕੇ ਤੁਸੀਂ ਡਰੋ ਨਾ ਅਤੇ ਪ੍ਰਚਾਰ ਕਰੋ। ਅਤੇ ਯੂਨੀਵਰਸਿਟੀ 'ਚ ਅਤੇ ਤੁਹਾਡੀ ਬੜਾ ਪਰਮਾਤਮਾ ਦਾ ਹੱਥ ਉੱਤੇ ਰਹੇਗਾ, ਨਹੀਂ ਤਾਂ ਫਿਰ ਤੁਸੀਂ ਆਪਣੀ ਦੇਖ ਲਓ। ਜਿੱਦਾਂ 1984 'ਚ ਹੋਇਆ ਸੀ ਇੱਦਾਂ ਦੇ ਰੌਲੇ ਪੈ ਰਹੇ ਨੇ, ਅਤੇ ਫਿਰ ਤੁਸੀਂ ਦੇਖ ਲਿਆ ਜੇ ਕਿੱਦਾਂ ਕਿਸੇ ਨੇ ਨਹੀਂ ਤੁਹਾਨੂੰ ਪੁੱਛਣਾ। ਅਕਾਲ ਪੁਰਖ ਦੇ ਬਗਾਏ ਕੋਈ ਪੱਕੀ ਠੌਰ ਨਹੀਂ ਹੈਗੀ। ਚੰਗਾ ਵੀ ਹੁਣ ਤਾਂ ਕਾਫੀ ਹੋ ਗਿਆ ਟਾਈਮ।